अच्छा बाबा जी, हुकम फरमाओ भाई। वो तुसी गल करदे पैसे, हाँ भी कुछ सिख आया सी। हाँ जी, जफा पा के पिपल नू मिलदा सी। ऐस पिपल नू आ जिहड़ा खड़ा है, हाँ पिप्पल कड़ा टूटिया खड़ा रह गया, अद्धे नालों थोड़ा रह गया। अच्छा, फिर वो साढ़े नाल गया, फिर वो गया टिब्बिया के भी सदीक आड़ती आया थे। उत्थे सी रेता ती एक सिख ना दी, उत्थे सभी जनाब अली लगे खड़े की सदे ने कुड़ी आवे माल्टे ते है बारह लगियां खड़ियां। वो जिहड़ा सिख तुसीं दस्ते पै आया सी, हाँ जी, उहनूं किन्ना क साल हो गया? इहनूं किन्ना क चिर हो गया? 10-15 साल हो गया। कोई नाम नूं आया याद तुहानूं? मेरे गुआंढ कूलेरां दे घर रहिंदा सी, नाल मेरा घर सी, उहनां दे बड़ा चिर आ के इत्थे रहिंदे। फिर ओह लंबर तारां ते इक मतबले 10-12 दिन रहते गए, 10-12 थां थां ते आउंदियां, इक मतलब 18 सी किथे उहने आउणा हुंदा सी उत्थे दिन खड़े आ जांदे। आ खूह साडे वाला उहनां दा सी, इक उह हाजीपुरे कटा हाजीपुरे वी उहनां दे रिश्तेदार सन। ज्यादा पछाण उहनां ने ना दरख्तां तों कीती सी, उस वक्त दे जिहड़े दरख्त खले सी वी आह दरख्त उस वक्त दे। दो ही ते दरख्त सन, इक इह हैगा सी इक बाग वाले खूह वाला सी, इक उह टाहली खली सी हाजीपुरे दे विच जिहड़ी लुआरां वाली बस्ती दे विच विचाले जी, उहदी वी उहने पछाण कीती सी। अच्छा, जो तुम फिर भी उतों मसलन भी आ गए तुम मरिंदे कटीन, हाँ जी हाँ जी, जो हैड क्रॉस किया, हाँ जी, अगे फिर तुम कि पास असी जनाब अली हैड पास करके शुरू करना बलोचा का है, शुरू करना शुरू करना शुरू करना शुरू करना। अच्छा, कि असी उसनों लोड किया कि उत्थे साडे भरा रहिंदे सन। अच्छा, उत्थे कि जो पिंड वड़िया जाते उन्हां दी उडर पुर गई भी इन्हां नूं की करांगे, सारा पिंड ही जी गया चला भी की बनिया, कि रंग ढंग वेखिया फिर असीं आपदे हत्थां ते हो गए। अच्छा बजुर्गो, तुसीं सानूं इह दस्सो भी जिहड़े जिथे तुसीं दस्से भी साडे भरा रहिंदे सन, हाँ उह शुरू करना, हाँ जी, इह जदों इंडिया पाकिस्तान इकट्ठा सी, हाँ जी, उह उस तों पहले दे उत्थे रहिंदे सन जी? जी तुहाडा आम जाम उहनां नाल जी? जी जी साडे साख सन, कसूर नूं नाल लगदा जी, ते उत्थों फिर अगा किधर गए? उत्थों जनाब उत्थों फिर टलक पाए, अगों फिर गाफले पेंदे रहे सिखां दे इधर आके भी उत्योर। अच्छा, अगों फिर वले गए। अच्छा, मैं उधर ही ज्यादा रहे? नहीं नहीं नहीं, उधर फिर आंदे वले गए, वले गए ते कोठियां नूं वड़ गए। अच्छा, कोठियां नूं वड़ गए ते फौजी 5-4 अपने आ गए मुसलमानां दे, उह चढ़ गए कोठियां ते, उहनां चंगे लबरे लाए उहनां दे ते साडी जान छुट्टी, नहीं तां तुहानूं मार देणा मार देणा। उह सानूं 15-20 आदमी ने चुक दित्ते, इन्हें कोल चीज़ां ही ऐसी कि सत्सा एक एक लगे गए ते तुहाडे कोल कोई डांग सोटा कौन सी? नहीं जी, साढ़े कोल तो यह है पशुओं को कुटन वाली सोटियाँ, बस एवं जकूट मारी। माल डंगर फिर लै कुछ छे? माल डंगर कह लै 60 भेड़ साड़ी हैगी सी लै आँदी, वो कितने भुख वजदी सी, 2 भेड़ा कर लिया खा ली। ठीक, कबीला जुड़िया सी अल्लाह दे बंदे, कि हूँ कबीला तो क्यों भुखा मारिया जाता है? ਸਹੀ, 2 ਵਿੱਚੋਂ ਫੜੀਆਂ ਤੇ ਲਾਲ ਕਰ ਲਈਆਂ ਤੇ ਸ਼ਾਬਾ ਤੇ ਆ ਜਾਣੀਆਂ ਉਵੇਂ ਆਗੂ ਤੇ। ਇਹ ਜਿਹੜਾ ਪਿੰਡ ਏ, ਹਾਂਜੀ, ਇਹ ਕੀ ਨਾਮ ਹੈ ਇਸ ਪਿੰਡ ਦਾ ਜਿੱਥੇ ਆਪਾਂ ਬੈਠੇ ਆ? ਹੁਣ ਤਾਂ 12 ਚੱਕ, 12 SP, 12 SP ਏ ਇਹ 12 SP। ਫਿਰ ਤੁਸੀਂ ਮਸਲਨ ਵੀ ਇੱਥੇ ਆ ਕੇ ਵੱਸੇ? ਫਿਰ ਅਸੀਂ ਜਨਾਬ ਰਾਜ ਬੜੀਆਂ ਠੋਕਰਾਂ ਖਾਧੀਆਂ, ਉਹ ਦੱਸੋ ਨਾ, ਆਵਣ ਦੇ ਵਿੱਚ ਬੜੀਆਂ ਠੋਕਰਾਂ ਖਾਧੀਆਂ, ਉੱਥੋਂ ਨਿਕਲੇ, ਹਾਂਜੀ, ਅੱਗੇ ਆ ਕੇ ਰਾਤ ਪੈ ਗਈ, ਹਾਂਜੀ, ਰਾਤ ਪੈ ਗਈ ਤੇ ਕਿਹੜੀ ਜਗ੍ਹਾ 'ਤੇ ਸਾਨੂੰ ਪਾਇਆ ਸਾਨੇ ਵੀ ਇੱਥੇ ਬਹਿ ਜਾਓ, ਐਂ ਵਿਹਲੀ ਜੀ ਇੱਕ ਮਤਲਬ ਕਮਰੇ ਜਿਹੇ ਸਨ ਥੋੜ੍ਹੇ ਜਿਹੇ, ਵੀ ਇੱਥੇ ਰਾਤ ਕੱਢ ਲਓ, ਅਤੇ ਜੇ ਅਸੀਂ ਰਾਤ ਕੱਢੀ ਅਤੇ ਬਾਹਰ ਨਿਕਲੇ ਅਤੇ ਸਿੱਖਾਂ ਦੀ ਧੜੇ ਲੱਗੇ ਪਏ ਅਤੇ ਅੱਗਾਂ ਲੱਗੀਆਂ ਪਈਆਂ ਉਹਨਾਂ ਨੂੰ। ਅੱਛਾ, ਮਰਿਆਂ ਦੀਆਂ ਨਾ ਸਾਨੂੰ ਮੁਸ਼ਕ ਪੈਣ ਦੇਵੇ ਨਾ ਬਹਿਣ ਦੇਵੇ। ਉੱਥੋਂ ਸਰਗੀ ਵਾਲੇ ਭਾਈ ਫਿਰ ਨੱਸੇ, ਉੱਥੋਂ ਫਿਰ ਨੱਸੇ, ਅੱਗੋਂ ਫਿਰ ਗਾਫਲਾ ਪੈ ਗਿਆ ਸਿੱਖਾਂ ਦਾ, ਅੱਗੋਂ ਫਿਰ ਗਾਫਲਾ ਪੈ ਗਿਆ, ਕਮਾਦਾਂ ਨੂੰ ਵੜ ਗਏ,
ਕਬਾ ਉਹ ਇੰਨਾ ਹੈਗਾ ਸੀ ਕਿ ਗਾਫਲਾ ਪੈਂਦਾ ਸੀ ਅਤੇ ਮਗਰ ਫੌਜ ਮੁਸਲਮਾਨਾਂ ਦੇ ਵਿਚਾਰ ਹੁੰਦੀ ਸੀ ਮਗਰ ਹੀ ਹੁੰਦੀ ਸੀ ਅੱਛਾ ਉਹ ਵੱਜਦੇ ਆ ਐਸਾ ਗਾ ਅਤੇ ਫਿਰ ਇਹ ਕਿਹੜੇ ਮਰਦੇ ਸਨ ਯਾ ਅੱਲਾ ਮੇਰੀ ਤੌਬਾ ਯਾ ਅੱਲਾ ਮੇਰੀ ਤੌਬਾ ਬੰਦੇ ਤਾਂ ਇਵੇਂ ਸਮਝ ਲੈ ਕੀ ਮੈਂ ਤੈਨੂੰ ਦੱਸਾਂ ਵੇਖੇ ਹੀ ਨਹੀਂ ਜਾਂਦੇ ਸੀ ਕਿਹੜਾ ਸਾਡੇ ਰੰਗਾ ਬਾਸ ਉਹਨਾਂ ਦੇ ਅਲਕ ਸੁੱਕ ਗਿਆ ਸਨ ਵੇਖ ਵੇਖ ਯਾਨੀ ਕਿ ਤੁਹਾਡੇ ਗੱਲ ਕਰਨ ਦਾ ਮਕਸਦ ਇਹ ਵੀ ਉਸ ਕਤਲੋਗਾਰ 'ਚ ਮਰੇ ਮੁਸਲਮਾਨ ਵੀ ਨੇ ਹਾਂਜੀ ਅਤੇ ਮਰੇ ਉਹ ਹਿੰਦੂ ਸਿੱਖ ਵੀ ਨੇ ਬਿਲਕੁਲ ਬਿਲਕੁਲ ਦੋਵਾਂ ਪਾਸੇ ਨੁਕਸਾਨ ਹੋਇਆ ਡਟ ਕੇ ਹੋਇਆ ਫਿਰ ਗੱਡੀ ਆਉਂਦੀ ਪਈ ਸੀ ਅੱਛਾ ਗੱਡੀ ਆਉਂਦੀ ਪਈ ਸੀ ਭਰੀ ਅਤੇ ਸਿੱਖਾਂ ਦੀ ਰੇਲ ਗੱਡੀ ਰੇਲ ਗੱਡੀ ਅੱਛਾ ਇਹ ਮੁਸਲਮਾਨ ਢਲ ਕੇ ਫਿਰ ਉਹ ਸਾਰੇ ਮਾਰੇ ਇਹ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਹੈਗੀ ਕਿਹੜਾ ਟੇਸ਼ਨ ਯਾਰ ਕਿਹੜਾ ਹੁਣ ਭੁੱਲੇ ਪਏ ਨੇ ਸਟੇਸ਼ਨ ਗਿਆ ਹੈ ਕਿ ਲੱਗੀ ਆਉਂਦੀ ਉਹਨੇ ਡੱਕ ਲਈ ਉਵੇਂ ਵੀ ਠੱਲ ਲਈ ਠੱਲ ਲਈ ਸਟੇਸ਼ਨ ਗਿਆ ਹੈ ਕਿ ਉਵੇਂ ਮੁਸਲਮਾਨਾਂ ਨੇ ਠੱਲ ਲਈ ਅਤੇ ਇਹ ਸਾਰੇ ਸਿੱਖ ਸਨ ਉਹ ਗੱਡੀ 'ਤੇ ਗੱਡੀ ਦੇ ਵਿੱਚ ਉਹ ਆਉਂਦੇ ਪਏ ਸਨ ਇਸ ਇਲਾਕੇ ਨੂੰ ਉਹ ਬੜੀ ਕਵਰ ਮਾਰ ਪਈ ਉਹਨਾਂ ਨੂੰ ਉਹਦੇ ਐਵੇਂ ਸਮਝ ਲਿਆ ਸਾਰੀ ਗੱਡੀ ਵੱਡੀ ਟੁੱਕੀ ਗਈ ਉਹ ਮੁਸਲਮਾਨਾਂ ਨੇ ਵੜਤੀ ਮੁਸਲਮਾਨਾਂ ਨੇ ਕੀ ਕਿ ਇਹ ਫੌਜ ਹੀ ਇੰਨੀ ਸੀ ਕਿੰਨੀ ਗੱਡੀ ਸੀ ਉਦੋਂ ਜ਼ਿਆਦਾ ਫੌਜ ਸੀ ਪੁੱਜ ਕੇ ਆਈ ਸੀ ਉਹਨਾਂ ਲਵਰੇ ਲਾਤੇ ਖਦਾ ਜਾਣਦਾ ਗੱਡੀ ਦੇ ਵਿੱਚ ਐਵੇਂ ਕਿਵੇਂ ਦਰਿਆ ਵਗਦੇ ਪਏ ਨੇ ਬੱਚਿਆ ਹੀ ਨਹੀਂ ਹੈਂਜੀ ਕੋਈ ਬੱਚਿਆ ਹੀ ਨਹੀਂ ਖੂਨ ਦੇ ਗੋਲੀ ਚਲਾਈ ਸੀ ਮੈਂ ਸਾਰੀਆਂ ਚੀਜ਼ਾਂ ਕਿਹੜੀ ਤਲਵਾਰ ਇਹ ਜ਼ਿਆਦਾ ਚੱਲਦੀ ਸੀ ਗੋਲੀ ਘੱਟ ਸੀ ਤਲਵਾਰ ਜ਼ਿਆਦਾ ਚੱਲਦੀ ਸੀ ਕਹਿੰਦਾ ਫੜਦੇ ਹੀ ਸਿਰ ਲਾ ਦਿੰਦੇ ਕਹਿੰਦਾ ਫੜਦੇ ਹੀ ਸਿਰ ਲਾ ਦਿੰਦੇ ਜਦੋਂ ਤੁਹਾਨੂੰ ਉਹ ਵਕਤ ਯਾਦ ਆਉਂਦਾ ਸਾਨੂੰ ਵਕਤ ਯਾਦ ਆਉਂਦਾ ਅਸੀਂ ਤਾਂ ਉਦਣ ਦੇ ਹੀ ਮਰੇ ਹਾਂ ਉਹ ਵਕਤ ਵੇਖ ਕੇ ਨਾ ਬੱਚਾ ਅਸੀਂ ਤਾਂ ਉਦਣ ਦੇ ਮਰੇ ਹਾਂ ਕਿ ਇਹ ਸੀ ਕਰਬਲਾ ਦੁਨੀਆ ਉੱਤੇ ਕੋਈ ਨਹੀਂ ਵੇਖੀ ਜਿਹਦੇ ਸਾਹਮਣੇ ਜਿਹਦਾ ਖਾਨਦਾਨ ਹੀ ਮਾਰਿਆ ਗਿਆ ਸੁਭਾਨ ਅੱਲਾਹ ਉਹਦਾ ਕੀ ਰਹਿ ਗਿਆ ਕੁਛ ਅੱਛਾ ਜੀ ਉੱਥੋਂ ਬੱਚੇ ਅਗਾਂਹ ਨਿਕਲਿਆ ਹੈ ਹਾਂਜੀ ਅਗਾਂਹ ਨਿਕਲਿਆ ਹੈ ਅਤੇ ਸਾਡੇ ਇੱਕ ਬੰਦਾ ਸੀ ਉਹਨੇ ਸਿੱਖਣੀ ਨਾਲ ਰੱਖ ਲਈ ਸੋਹਣੀ ਸੀ ਫੜ ਲਈ ਮਤਲਬ ਇਹ ਉਹਨੇ ਆਖਿਆ ਮਾਰਨਾ ਅਤੇ ਮੈਨੂੰ ਉਹਨੇ ਬੰਦੇ ਬੜੇ ਮਾਰੇ ਸਨ ਉਹ ਸਾਡੇ ਰੰਗਾ ਬੰਦਾ ਸੀ ਆਉਂਦਾ ਜਾਂਦਾ ਸੀ ਮੁਸਲਮਾਨ ਉਹਨੇ ਬੜੇ ਮਾਰੇ ਸੀ ਸਿੱਖ ਉਹ ਮੁਸਲਮਾਨ ਨੇ ਹਾਂ ਬੜਾ ਦਲੇਰ ਬੰਦਾ ਸੀ ਇੱਕ ਕਾਲੂ ਗੁਲਾਮ ਦਾ ਬਾਈ ਇਹਨੇ ਵੀ ਪੰਜ ਚਾਰ ਮਾਰੇ ਨੇ ਅਤੇ ਸਾਡੇ ਢਿੱਡ ਵਿੱਚ ਆਏ ਸੀ ਸਹੀ ਨਰਮੀ ਸੀ ਖੁਦਾ ਜਾਣਦਾ ਕਿ ਸਾਡੇ ਢਿੱਡ ਵੀ ਨਾ ਮੁਸਲਮਾਨ ਮਰਨ ਅਤੇ ਨਾ ਯਾਰ ਸਿੱਖਾਂ ਨੂੰ ਮਰਨ ਵੀ ਦੋਵੇਂ ਪਾਸੇ ਕੋਈ ਵੀ ਨਾ ਮਰਨੇ ਤਾਂ ਯਾਰ ਕੋਈ ਜਾਂਦੇ ਨੇ ਤਾਂ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਨੇ ਕੀ ਨਹੀਂ ਕਰਦੇ ਉੱਥੋਂ ਮੀਆਂ ਅੱਲਾ ਦੇ ਬੰਦੇ ਫਿਰ ਅਸੀਂ ਚੱਲ ਪਏ ਅਸੀਂ ਚੱਲ ਪਏ ਅਸੀਂ ਆ ਗਏ ਕਸਰੀਆਂ ਵਾਲੀ ਚੌਕ ਅੱਛਾ ਉਹ ਕਸਰੀਆਂ ਵਾਲੀ ਜਿਹੜੀ ਚੌਕ ਦੱਸਦੇ ਪਏ ਕਿਹੜੀ ਜਗ੍ਹਾ 'ਤੇ ਸੀ ਉਹ ਇੱਧਰ ਹੈ ਪੈਣੀ ਆ ਕੀ ਹੈ ਕਸਰੀਆਂ ਵਾਲੀ ਚੌਕ ਯਾਰ ਇਸੇ ਸਾਈਡ 'ਤੇ ਹੀ ਆ ਕਿ ਸਾਡੇ ਨੇ ਵਿਕਾੜਿਆ ਵਾਲੀ 'ਤੇ ਅੱਛਾ ਅੱਛਾ ਅਤੇ ਇੱਥੇ ਆ ਕੇ ਅਸੀਂ ਪਹੀਆ ਤਹੀਆ ਲਾ ਦਿੱਤਾ ਉਹ ਸਿੱਖਣੀ ਸਾਡੇ ਕੋਲ ਸੀ ਉਹਨੂੰ ਮੁੰਡਾ ਜੰਮ ਪਿਆ ਅੱਛਾ ਉਹਦੇ ਕੋਲ ਸੀ ਮੁੰਡਾ ਅਤੇ ਉਦੋਂ ਸਾਡੇ ਕੋਲ ਭੇਡਾਂ ਰਹਿ ਗਈਆਂ ਐਵੇਂ ਦਸ ਕੁ ਬਾਕੀ ਸਾਰੀਆਂ ਖਾ ਖਾ ਖੂਲ ਗਏ ਦਸ ਕੁ ਰਹਿ ਗਈਆਂ ਅਤੇ ਗੋਂਗਲਾਂ ਦਾ ਵਾਹਣ ਹੋਵੇ ਤਾਂ ਮੈਂ ਦਸ ਭੇਡਾਂ ਛੱਡੀ ਖੜ੍ਹਾਂ ਵਾਹਣ 'ਚ ਉਹ ਖਾਂਦੀਆਂ ਖੁਆਉਂਦੀਆਂ ਪਈਆਂ ਨੇ ਜੇ ਹਿੰਦੁਸਤਾਨ ਵਾਲਿਆਂ ਦੀਆਂ ਕਾਰਾਂ ਆ ਗਈਆਂ ਤਾਂ ਅੱਛਾ ਕਾਰਾਂ ਆ ਗਈਆਂ ਹੋਏ ਹੋਏ ਸਿੱਖ ਆ ਗਿਆ ਸਿੱਖ ਆ ਗਿਆ ਮੈਂ ਇੱਥੇ ਵੀ ਜਾਣ ਨੂੰ ਬਣ ਗਈ ਮੈਂ ਸਿੱਖ ਇੱਧਰ ਕਿੱਧਰ ਆ ਗਿਆ ਫਿਰ ਮੇਰੇ ਢਿੱਡ ਡਬਕਾਵੋ ਸੀ ਉਹ ਬੰਦੇ ਲਿਆਂਦੇ ਪਏ ਸਨ ਕਿਹੜੇ ਇੱਕ ਦੂਜੇ ਦੇ ਛੁੱਟੇ ਛੁਟਾਏ ਸਨ ਉਹ ਨਾ ਆ ਕੇ ਜਨਾਨੀ ਨੂੰ ਜੱਫਾ ਪਾ ਲਿਆ ਰਹਿਰ ਬੰਨੇ ਜਿਹੜੇ ਸਨ ਹੈਂਜੀ ਜਿਹੜੇ ਰਹਿਰ ਬੰਨੇ ਹਾਂਜੀ ਉਹਨੂੰ ਜੱਫਾ ਪਾ ਲਿਆ ਉਹਨੇ ਆਖਿਆ ਮੈਂ ਨਹੀਂ ਜਾਣਾ ਉਹਨਾਂ ਮੀਆਂ ਠੋਟੇ ਠੱਡੇ ਮਾਰੇ ਵੇ ਸੱਟ ਲਈ ਅੱਛਾ ਛੋਰੀ ਵਿੱਚ ਉਹਨੇ ਦੇ ਦਿੱਤਾ ਲੈ ਜਾ ਉਹ ਪਿਛਾ ਢਾਲ ਗਏ ਉਦੋਂ ਪਿੱਛੇ ਅੱਲਾ ਦੇ ਬੰਦੇ ਉੱਥੇ ਕੋਈ ਦਿਹਾੜੇ ਗੁਜ਼ਾਰੇ ਕਰਦਿਆਂ ਕਰਾਂਦਿਆਂ ਵਕਤ ਗੁਜ਼ਰਦਾ ਰਿਹਾ ਫਿਰ ਇੱਥੋਂ ਚੱਲੇ ਵੀ ਆਪਣੇ ਭਰਾ ਉਹਨਾਂ ਸਾਨੂੰ ਲੈ ਆਉਂਦਾ ਉਹਨਾਂ ਆਖਿਆ ਯਾਰ ਸਾਰੇ ਇਕੱਠੇ ਤਾਂ ਹੋਈਏ ਅੱਗੇ ਇਕੱਠੇ ਸਾਂ ਅਤੇ ਨਿਖੁੜ ਨਿਖੁੜ ਗਏ ਤਾਂ ਸਾਰੇ ਇਕੱਠੇ ਹੋਈਏ ਫਿਰ ਇਹ ਕੋਸ਼ਿਸ਼ ਕਰਨ ਲੱਗ ਪਏ ਵੀ ਆਪਾਂ ਇਕੱਠੇ ਹੋਈਏ ਇਹ ਇਸ ਤਰ੍ਹਾਂ ਕੋਈ ਕਿਧਰੇ ਸੀ ਕੋਈ ਕਿਧਰੇ ਫਿਰ ਇਕੱਠ ਕੀਤਾ ਨੇ ਇੱਥੇ ਆ ਇਹ ਪਿੰਡ ਹੁਣ ਕਿਹੜਾ ਜਿੱਥੇ ਤੁਸੀਂ ਬੈਠੇ ਜੇ ਬਾਰਾਂ ਚੱਕ ਐਸ ਵੀ
12 एसपी हां जी पंजाबी च खोते आ करदे ने सारा 12 एसपी जेड़ा पिंड है हां जी ये बलोचा दा ही है ये नहीं एदे चीने ने अच्छा भी इथे हुन जेड़ी नंबरदारी है हां जी वो बलोचा कोले या चीने कोले ओ ए चीनिया कोले चीनिया कोले ते कूरियां कोले ठीक दो घरां कोले कूरियां कोले दा टुटी भज्जी मी असली चीनिया कोले चीनिया कोले ते चीने भी माजर ने ਬਿਲਕੁਲ ਬਿਲਕੁਲ ਹਾਲ ਚਾਲ ਇਹਨੂੰ ਦੋ ਚਾਰ ਸਾਲ ਗੁਜ਼ਰ ਗਏ ਬੱਚਾ ਜੋ ਹੋ ਗਿਆ ਹਾਂਜੀ ਹਾਂਜੀ ਬੱਚਾ ਹੋ ਗਿਆ ਉਹ ਮੁਸਲਮਾਨ ਚੋ ਸੀ ਹਾਂਜੀ ਕਿ ਉਹ ਕਰ ਲੈਂਦੀ ਸੀ ਮਾਈ ਕਰ ਲੈਂਦੀ ਮੈਂ ਕੋਲ ਖੜਾ ਮਾਈ ਕਰ ਲੈਂਦੀ ਸੀ ਨਹੀਂ ਜਾਂਦੀ ਸੀ ਕਰਦਿਆਂ ਕਰਾਉਂਦੇ ਉਹਨੇ ਆਖਿਆ ਖਦਾ ਵਾਸਤੇ ਬੱਚਾ ਦਿੰਦੇ ਤੇ ਮਾਈ ਉਹ ਬੁੜੀ ਉਹਨੂੰ ਆਖਣ ਲੱਗਿਆ ਰਸਾਈ ਨੂੰ ਹਾਂ ਅੱਛਾ ਉਹ ਉਹਨੇ ਹਜੇ ਲੈ ਉਹਨੇ ਮਾੜਾ ਕੰਮ ਕੀਤਾ ਬੱਚਾ ਨਹੀਂ ਦੇਣਾ ਸੀ ਨਹੀਂ ਦੇਣਾ ਸੀ ਨਹੀਂ ਨਹੀਂ ਜੀ ਮੁਸਲਮਾਨਾਂ ਦਾ ਫਰਜ਼ਾਂ ਦੇ ਸਿੱਖਾਂ ਹੀ ਜਾਂਦਾ ਪਿਆ ਅਸੀਂ ਆਖਿਆ ਸੀ ਉਦੋਂ ਛੋਰ ਨਹੀਂ ਦੇਣਾ ਸੀ ਤੂੰ ਸਿੱਖ ਬਣਾਤਾ ਸਾਡੀ ਉੱਥੇ ਨਾ ਜੀ ਉਹ ਉਹ ਵੀ ਤਾਂ ਇੱਕ ਮਾਂ ਸੀ ਜਿਹਨੇ ਉਹਨੂੰ ਜਨਮ ਦਿੱਤਾ ਸੀ ਉਹਦਾ ਜਨਮ ਹੈਗਾ ਸੀ ਸਾਨੂੰ ਜਨਮ ਪੁੱਠਾ ਪੈਂਦਾ ਪਿਆ ਸੀ ਹੈਂ ਸਾਡਾ ਦੀਨ ਖਤਮ ਕਰਦਾ ਪਿਆ ਸੀ ਮਜ਼ਹਬ ਤਬਦੀਲ ਹੁੰਦਾ ਪਿਆ ਤਬਦੀਲ ਹੁੰਦਾ ਪਿਆ ਸੀ ਸਾਡੀ ਤਾਂ ਮਜ਼ਹਬ ਨਾਲ ਗੱਲ ਹੈ ਸਾਨੂੰ ਵਲਾ ਤਾਂ ਕਿਸੇ ਦੀ ਸਾਂਝੀ ਵੀ ਨਹੀਂ ਸਹੀ ਖੋਰੇ ਇੱਥੋਂ ਵੀ ਜਾਣਾ ਹੈ ਜਾਂ ਨਹੀਂ ਜਾਣਾ ਤੁਹਾਡੇ ਫਿਰ ਬੰਦੇ ਦੁਬਾਰਾ ਉੱਧਰ ਉਸ ਤੋਂ ਬਾਅਦ ਗਏ ਹਿੰਦੁਸਤਾਨ 'ਚ ਗਿਆ ਜੀ ਸ਼ਾਇਦ ਬਲੋਚ ਗਿਆ ਬਸ ਹੋਰ ਕੋਈ ਨਹੀਂ ਨਹੀਂ ਗਿਆ ਕੋਈ ਪਿੰਡਾਂ ਦਾ ਵੇਖ ਕੇ ਆਇਆ ਬਿਲਕੁਲ ਉਹ ਵੇਖ ਕੇ ਆਇਆ ਤੁਹਾਡਾ ਦਿਲ ਕਰਦਾ ਆਪਦਾ ਪਿੰਡ ਵੇਖਣ ਨੂੰ ਨਹੀਂ ਸਾਡਾ ਤਾਂ ਡਾਢਾ ਕਰਦਾ ਇਹ ਕਿਹੜੀ ਗੱਲ ਪਿੰਡ ਵੀ ਨਹੀਂ ਵੇਖਦਾ ਬੰਦਾ ਕੋਈ ਜਿਹਦਾ ਜਿਹਦਾ ਵੀ ਬਾਪ ਦੀ ਜਗ੍ਹਾ ਵੇਖ ਲਵਾਂ ਮੈਂ ਕਦੇ ਕੋਸ਼ਿਸ਼ ਕੀਤੀ ਹੈ ਗੌਰਮੈਂਟ ਕੋਲੋਂ ਆਪਣਾ ਪਰਮਿਟ ਲੈਣ ਦੀ ਵੀ ਨਹੀਂ ਜੀ ਖੁਦਾ ਨੂੰ ਜਾਣ ਦੇਣੀ ਨਹੀਂ ਇੰਨੀ ਤਾਕਤ ਹੀ ਨਹੀਂ ਨਾ ਇੰਨਾ ਉੱਠਿਆ ਜਾਂਦਾ ਅਤੇ ਯਾਨੀ ਕਿ ਇਹਨਾਂ ਵੀ ਮਸਲਾਂ ਵਸੈਲ ਕੋਣੇ ਵੀ ਇੰਨਾ ਖਰਚਾ ਪਾਣੀ ਕਰਕੇ ਤੇਰੇ ਬੱਚੇ ਜੀਵਨ ਸਿੱਧੀਆਂ ਤੇਰੇ ਅੱਗੇ ਨੇ ਸਹੀ ਸਹੀ ਜੇ ਅਗਰ ਹਕੂਮਤ ਫਰੀ ਮਸਲਾਂ ਵੀ ਰਾਹ ਖੋਲ ਦੇਵੇ ਉੱਧਰ ਸੁਹਾਣ ਆਈ ਸੱਤ ਸੱਤ ਗੇੜੇ ਲਿਆਈਏ ਸੱਤ ਸੱਤ ਗੇੜੇ ਲਾਈਏ ਸਹੀ ਇੰਨਾ ਵੀ ਦਿਲ ਕਰਦਾ ਬਿਲਕੁਲ ਜਗ੍ਹਾ ਵੇਖਣ ਨੂੰ ਮੇਰਾ ਮਤਲਬ ਹੈ ਸੱਤ ਸੱਤ ਗੇੜੇ ਲਾਈਏ ਸਾਡੇ ਅੱਗੇ ਤਾਂ ਐਵੇਂ ਹੈ ਕਿਵੇਂ ਆ ਕੱਲ੍ਹ ਵਕਤ ਪਾਇਆ ਹੁਣ ਇਹਲਾ ਜਾਣੇ 80-90 ਸਾਲ ਦਾ ਹੋਇਆ ਖਾਣਾ ਬਾਈ ਅਤੇ ਮੈਂ ਤਾਂ ਐਵੇਂ ਆਉਣਾ ਕੱਲ੍ਹ ਹੀ ਗੱਲ ਸਹੀ ਇਹ ਜਿਹੜੀ ਆਪਾਂ ਵੀਡੀਓ ਬਣਾਈ ਹੈ ਨਾ ਹੈ ਜੀ ਇਹਦੇ 'ਚ ਆਪਾਂ ਦੋਵੇਂ ਪਾਸੇ ਦੀਆਂ ਜਿਹੜੀਆਂ ਹਕੂਮਤਾਂ ਨੇ ਹਾਂਜੀ ਉਹਨਾਂ ਨੂੰ ਗੁਜ਼ਾਰਿਸ਼ ਹੀ ਕਰ ਸਕਦੇ ਹਾਂ ਜੀ ਰਿਕੁਐਸਟ ਹੀ ਕਰ ਸਕਦੇ ਹਾਂ ਠੀਕ ਇੱਕ ਮਿਹਨਤੀ ਹੈ ਕਿ ਦੋ ਪਾਸਿਆਂ ਦੀ ਜਿਹੜੀ ਹਕੂਮਤ ਹੈ ਉਹਨੂੰ ਇਸ ਤਰ੍ਹਾਂ ਦੇ ਬਜ਼ੁਰਗਾਂ ਦਾ ਜਿਹੜਾ ਨਾ ਸੋਚਣਾ ਚਾਹੀਦਾ ਇਹਨਾਂ ਨੂੰ ਪਾਸਪੋਰਟ ਦੇਵੇ ਵੀਜ਼ੇ ਦੇਵੇ ਨਰਮੀ ਇੰਨੀ ਕੁ ਜਿਹੜੀ ਨਾ ਵੀ ਇਹਨਾਂ ਨਾਲ ਵਰਤੀ ਜਾਵੇ ਕਿ ਇਹਨਾਂ ਨੂੰ ਆਉਣਾ ਜਾਣਾ ਜਿਹੜਾ ਉੱਧਰ ਸੌਖਾ ਹੋ ਜਾਵੇ ਜੀ ਅਤੇ ਇਸ ਤਰ੍ਹਾਂ ਦੇ ਕਈ ਬਜ਼ੁਰਗ ਨੇ ਕਿ ਜਿਨ੍ਹਾਂ ਦਾ ਦਿਲ ਤਾਂ ਬੜਾ ਕਰਦਾ ਉੱਧਰ ਜਾਣ ਨੂੰ ਲੇਕਿਨ ਉਹਨਾਂ ਕੋਲ ਵਸੈਲ ਨਹੀਂ ਇੰਨਾ ਹੈਗਾ ਇੰਨੇ ਅਖਰਾਜਾਤ ਨਹੀਂ ਹੈਗੇ ਕਿ ਵੀ ਉਹ ਆਪਣਾ ਜਿਹੜਾ ਉੱਧਰਲਾ ਥਾਂ ਮੁਕਾਮ ਹੀ ਦੁਬਾਰਾ ਵੇਖ ਆਉਣ ਅਤੇ ਲਿਹਾਜ਼ਾ ਇਹ ਚਾਹੀਦਾ ਕਿ ਦੋ ਪਾਸੇ ਜਿਹੜੀ ਹਕੂਮਤ ਹੈ ਉਹ ਇਹਨਾਂ ਨਾਲ ਤਾਮਨ ਕਰੇ ਅਤੇ ਜਿਹੜਾ ਕੋਈ ਇਹਨਾਂ ਦਾ ਪਿਛਲਾ ਟਿਕਾਣਾ ਸੀ ਜਿੱਥੇ ਜੰਮੇ ਸੰਭੇ ਪਲੇ ਜਿਸ ਧਰਤੀ ਦਾ ਨਾਜ ਖਾ ਕੇ ਪਲੇ ਵੀ ਉਹ ਦੁਬਾਰਾ ਆਦੀ ਆਜ਼ਾਦੀ ਦੇ ਵਿੱਚ ਕੰਮ ਅਜ ਕੰਮ ਇੱਕ ਵਾਰੀ ਗੇੜਾ ਮਾਰ ਲਏ ਚੰਨ ਚੜ੍ਹ ਜਾਏ ਉਹਨਾਂ ਵਾਸਤੇ ਸਹੀ ਉਹਨਾਂ ਵਾਸਤੇ ਭਾਈ ਚੰਨ ਚੜ੍ਹ ਜਾਏਗਾ ਉਹ ਨਵੇਂ ਜੰਮਣ ਦੇ ਕਿਉਂ ਕਿੱਥੇ ਅਸੀਂ ਬਾਲ ਹੋ ਅਤੇ ਖੇਡਦੇ ਰਹੇ ਅਸੀਂ ਬੁੱਢੇ ਹੋ ਕੇ ਗਏ ਚਲੇ ਤਾਂ ਅਸੀਂ ਜਵਾਨ ਬੰਦੇ ਹੋਵਾਂਗੇ ਵਾਹ ਜੇ ਪੁੱਜਣਾ ਹੋਵੇ ਤਾਂ ਭਾਵੇਂ ਉਹ ਕਿਸੇ ਨੇ ਕੁਛ ਵੀ ਨਹੀਂ ਹੋਰ ਬਾਬਾ ਕੋਈ ਗੱਲ ਫਿਰ ਮੀਆਂ ਇਹਨਾਂ ਨੇ ਸਾਨੂੰ ਇੱਥੇ ਲੈ ਆਉਂਦਾ ਇੱਥੇ ਲੈ ਆਉਂਦਾ ਹੋਰ ਗੱਲ ਸੁਣ ਲੈ ਇੱਥੇ ਮਰਦੇ ਸੀ ਭੁੱਖੇ ਇਹ ਵੀ ਭੁੱਖੇ ਮਰਦੇ ਸੀ ਸਾਡੇ ਪਿੰਡ ਦੇ ਮਣੇ ਮਣੇ ਕਿ ਬੈਠੇ ਸਨ ਦੀਨਦਾਰ ਪਿੰਡ ਦੇ ਆ ਜੀ ਮਣਾ ਆਕੜਾ ਪਾ ਲਿਆ ਨਾ ਕੋਠੇ ਕਾਠੇ ਜੇ ਅਤੇ ਇੱਥੇ ਛੱਪੜ ਹੁੰਦਾ ਸੀ ਵੱਡਾ ਸਾਰਾ ਇੱਕ ਇੱਥੇ ਹੁੰਦਾ ਸੀ ਇੱਕ ਪਰਾਂ ਹੁੰਦਾ ਹੁੰਦਾ ਛੱਪੜ ਮਿੱਟ ਗਏ ਅੱਛਾ ਜੀ ਇੱਥੇ ਬੈਠੇ ਸਨ ਉਹ ਝੂੜੇ ਜੋ ਕਿ ਦੀਨਦਾਰ ਜੇ ਉਹ ਲੁੱਟ ਪੱਟ ਕਰਕੇ ਸਹਿ ਅੰਦਰ ਭਰੀ ਬੈਠੇ ਅੱਛਾ ਇਹ ਥੋੜ੍ਹਾ ਜਿਹਾ ਨਾ ਸਾਨੂੰ ਇਹ ਦੱਸੋ ਵੀ ਜਿਹੜੇ ਉਹ ਦੀਨਦਾਰ ਇੱਥੇ ਬੈਠੇ ਸਨ ਉਹ ਪਹਿਲੇ ਦੀ ਇੱਧਰ ਦੇ ਰਹਿਣ ਵਾਲੇ ਸਨ ਇੱਥੋਂ ਜੀ ਹਾਂ ਜੀ ਹਾਂ ਜੀ ਅੱਛਾ ਅਤੇ ਉਹਨਾਂ ਨੇ ਲੁੱਟ ਮਾਰ ਕੀਤੀ ਨਪੇ ਸੀ ਅੱਛਾ ਅੱਗੇ ਦੱਸੋ ਉਹ ਕਿਸੇ ਵੇਲੇ ਸਾਨੂੰ ਵੇਖਿਆ ਸਾਡੇ ਤਾਂ ਵਾਲ ਮਰਦੇ ਨੇ ਕਰਦਿਆਂ ਕਰਾਉਂਦਿਆਂ ਉਹ ਘਰ ਫਰੋਲੇ
नेड़े लगे अच्छा। दो कंजरों सानू भी असं मर गए हाँ। वो हथ खिंचन फिर बंद ने खिच तरू करके कोई दाने दूने उन्होंने तो लाया उरा पर कि आपकी गड्डी टोरी गड्डी कदी टोरी कि दाने पीने नहीं दिता सी मैं बारिश ही नहीं सी बारिश ही नहीं खुदा दे यकीन करे घूंगणियां रिन लैनी इंदा बाबा मतबल ये भी जेडे इधरों गए ने लटी जी वह भी ने बड़े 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 ते मरीजे भी ने मरीजे भी ने जेकड़े उधरों आए ने लटी जी भी ते मरीजे भी ने हाँ जी ते जेडे लोग माजरा नूं आंदे ने भी तुहानूं इत्थों दे जेडे पहले दे वसनीक ने उह आंदे ने जी असीं तुहानूं पनाह दित्ती उह तां सानूं जरा दसो भी उन्होंने किस तरह पनाह दित्ती भी तुसीं हुण उधरों मसलन दसदे पए जे भी माल मन्नी जमीन घर बार सारा कुछ छड्ड के ते इधर आए मरिंदे कटिंदे जिहड़ियां जानां दा नुकसान होया कुरबान होईयां वह वक्खरियां होईयां जिहड़े इधरों गए इधरों वह मरीज कटीज के गए अपनियां जमीनां जायदादां छड्ड के गए जी जी इन्हां ने फिर पनाह किहदी दित्ती इन्हां पनाह यह दित्ती जिहड़ा मियां ताह सी हाँ जी ये भी तो उदों दे रहण वाला सी मियां जान ये भी उदों दे रहण वाला सी कि चंद बंदे साडे इहदे कोले गए इन्हें आख्या जा तो भी अल्लाह के बंदे अमरीके टीते हैं कोई साढ़े ना हल भी लीला कर इन्हें कोई दो जोड़े तीन दिते बलदा ने भी भाई वाण तुसी बंदे जी जमीना भी हैं कोई दाने दूने दिते इन्हें तरला मारिया कोई इत्थे बोतले होंदे सी एहसान च बैठे ने को ना तरला तुरला मारिया भज धरोक हुंदी रही जनाब आली एवें सह ही पिया ते जे तो दरिया की बल बल्ले हो गई तो अच्छा तो अं बिल्कुल टैट खड़े सन वड्ढन डंग दड़ी को दो दिन होर ले लैना दरिया चढ़ गया दरिया टुट के जी पिंड नू पै गया इस पिंड नू पानी पै गया पिंड सारा सन नू पानी पै गया कमाल खड़े से सिखा दे बेहनता ता ही इन्ने के लगे सी क्या बातें ने मुकती नहीं सी मुसलमान सारे दरिया ने रख दिता रेला लै गया लै गया कि गन्ने सन वो मुश्क मार दे विच सड़ बल गया पानी दे एक ताइया तो लभने ही गई सी वो भी तो बंदे मारे गए भुख फिर आ गई बस किमें किमें ठगी कोई और पर वक्त लंघाते कि आपका वेला पूरा कर दे रहा होर तंगियां बड़ियां वेखियां ने